अस्सलाम वालेकुम वरहमतुल्लाहि वबरकातुहू। की हाल मेरे भैन भरा, मैं उम्मीद करती हूँ बिल्कुल खैरियत नाल होंगे। अल्लाह ताला तुहानू खुश ते आबाद रखे, इसी दुआ नाल अज दी वीडियो दा करदी हां आगाज़। अज दी वीडियो दा आगाज़ करन तो पहले अपने तमाम भैन भरावां नू रिक्वेस्ट करदी हां कि जिहड़े मेरे भैन भरावां ने मेरा यूट्यूब चैनल शमाइला ब्लॉग सबसक्राइब नहीं किया, सबसक्राइब कर लैन, नाल दित्ता गया बैल आइकन का बटन जरूर प्रेस करन, ताकि साडी हर नवीं आने वाली वीडियो का नोटिफिकेशन बार वक्त मेरे भैन भरावां तक पहुँच सके। तो जी अज की वीडियो बहुत ही अच्छी है, बहुत ही प्यारी लगन वाली, मेरे भैन भरावों लाजमी देखनी है, वीडियो के नाल जुड़े रहना है। तो जी अज असी आए हैं हॉस्पिटल, अपने फतेहपुर शहर का हॉस्पिटल दिखाने अपने भैन भरावों के अब्दुल हादी बेटे के ना छोटे छोटे दाने निकले हुए थे, उन्होंने दवाई लैनी सी, कोई मेरा अपना प्रॉब्लम सीगा पैर का, पैर च दर्द का, तो वह दवाई लैनी सी। छोटी बेटी की तबीयत खराब आ, फिजा बेटी की कोई ना टिथ का प्रॉब्लम स, मतलब कि दो तीन प्रॉब्लम इकट्ठे से, तो मैं क्या चलो मेडिसिन भी लेके आने, तो चलो आए हुए तो अपने भैन भरावों अपने फतेहपुर का जोड़ा हॉस्पिटल है साडा गवर्नमेंट का, वो अपने भैन भरावों शेयर करते हैं। तो चलो जी चलते हैं अपने वीडियो की तरफ। तो जी हैगी मेन इमारत, इतने अंदर सारे कमरे है जितों असी चैकअप करवाया, मेडिसिन वगैरह लीए, मेडिसिन भी ले लीए। तो इधर बाहर ग्रीनरी से बहुत अच्छा सिस्टम बने हुआ, पार्क वाला बैठने वाला, मैं चलो जी अज अपने भैन भरावों ये भी शेयर कर दें। तो इधर जरा एल जी बनी हुई है, इधर कोरोना वाले सिस्टम तो हैपेटाइटिस वाले टीबी वाले ये वो इमारत बनी हुई है इधर सारी अंदर। तो जी उन तो बाद बहुत ही प्यारी माशाल्लाह मस्जिद भी बनी हुई है, हॉस्पिटल के बीच मस्जिद भी बनी हुई है माशाल्लाह। उन तो बाद इधर फलाही मरकज फैमिलिया वास्ते, और जी उन तो बाद इधर हॉस्टल्स बने हुए हैं स्टाफ वास्ते। हूँ तकरीबन डेढ़ पौने दो का टाइम है, तो दो बजे हॉस्पिटल का टाइम जो बिल्कुल बंद हो जाएगा। किन्ने प्यारे माशाल्लाह कलर फुल, जोड़े फुल लगे हुए हैं पर्पल कलर के, बहुत मेहनत करते हैं, बहुत ही अच्छे तरीके माशाल्लाह हॉस्पिटल में साफ सफाई हिंदी है, जोड़ा सारा सिस्टम बहुत अच्छे तरीके होंगे। जोड़े इतों के रहने इंचार्ज हॉस्पिटल में चला रहे हैं वे डॉक्टर खालिद महमूद साहब, माशाल्लाह बड़े अच्छे तरीके कारकर्दगी अदा कर रहे हैं हॉस्पिटल की। मैंगो का ट्री लगे हुआ है माशाल्लाह, बच्चे बड़े ज्यादा खुश भी होंगे, काफ़ी बड़ा हॉस्पिटल है माशाल्लाह साढ़े फतेहपुर का। देखो बैठने वास्ते जगह बनी हुई है, कि जिदा कोई मरीज दाखिल हो जाते कुछ दिन वास्ते, फिर बाहर आके बैठना हो उन्होंने जो नाल आए होंगे, या पेशेंट बोर हो रहा हो कमरे के लेट लेट के, फिर थोड़ी देर उन्होंने इतने बहर ले आते हैं। तो ये तकरीबन तकरीबन दो एकड़ बने हुआ हॉस्पिटल, बहुत ही प्यारा हॉस्पिटल है माशाल्लाह, बड़ी सहूलत भी है, स्टाफ भी बहुत अच्छे ने इतों के, बड़े अच्छे तरीके पेशेंट के नाल यानी कि गलबात करने का अंदाज बहुत अच्छा है, बिल्कुल तंग नहीं करते है। तो बच्चे हम जरा इधर आ गए हैं, हम अपने घर पर आने शेयर कर दी है मेडिसिन। देखो फिजा न अब्दुल हादी ने दाने निकले हुए हैं, इस वास्ते मक्सल सीरप, यह हैगा एंटीबायोटिक पाउडर वाला, ये बनाना है। तो यह हैगा पेपर पोल, जो बुखार हो जाता ना बच्चों फिर उनके दाणिया के नाल कड़ा जहा आ जाता, बुखार हो जाता, फिर यह वाला सिरप दिता मैनू भी, उन्होंने यही सिरप दिता है। तो लेकिन कुछ मैंने बाहर बाजार दी दवाइया लिख के दीतियाँ, क्योंकि मेरा ना मसल का प्रॉब्लम है, मेरे पैर च दर्द हों, लत भी दर्द हों, फिर कंधे च दर्द होने लग जाता, इदा ही ज़्यादातर चल लवा तो फिर ज़्यादा प्रॉब्लम होंगे, इस वास्ते उन्होंने बाहरों लिख के दी मैंने दवाई। यह मैं इंशाल्लाह बाहरों मेडिकल स्टोर तो लूँगी, मैं क्या चलो जी इतों मिलती है बच्चों की भी लेंगे अपनी भी लेंगे। तो अज सुबह गए थे बकरे देखने वास्ते, बकरे वजन से थोड़े घट आ, लेकिन देखते हैं इरफान भाई नाल गल करते हैं, इरफान भाई साढ़े सदका वेलफेयर अदारे का जोड़ा है सिस्टम सारा वो माशाल्लाह हैंडल करते हैं, साढ़े पाकिस्तान बहुत सारे पहले कपड़े भी भेजे, कुरबानियाँ बच्चिया दादियाँ बहुत सारा एवं का सिस्टम होंगे जोड़ा, वो फिर करते जिम्मे। तो भाई ने माशाल्लाह सानू भी इस चीज़ की एक जिम्मेदारी दी है कुरबानियाँ लभण वास्ते, कुरबानियों वास्ते। तो वड्डा जानवर भी उदन देख आए थे, तो बकरे भी देख आए हैं एक जगह, तो हम होर उन्होंने दसिया हो भी देख के आवेंगे,
ਤੇ ਆਪਣੇ ਭੈਣ ਭਰਾਵਾਂ ਨਾਲ ਸ਼ੇਅਰ ਵੀ ਕਰਾਂਗੇ ਤੇ ਲੇਕਿਨ ਜਿਹੜੇ ਅੱਜ ਬੱਕਰੇ ਦੇਖੇ ਆ ਉਹ ਵੀ ਆਪਣੇ ਭੈਣ ਭਰਾਵਾਂ ਨਾਲ ਉਹਨਾਂ ਦੀ ਵੀਡੀਓ ਵਿੱਚ ਸ਼ੇਅਰ ਕਰੂੰਗੀ ਇਸੇ ਵੀਡੀਓ ਦੇ ਵਿੱਚ ਮੈਂ ਕਿਹਾ ਚਲੋ ਥੋੜਾ ਜਿਹਾ ਮੁਖਤਲਿਫ ਮੁਖਤਲਿਫ ਹੋ ਜਾਏਗਾ ਅੱਛਾ ਲੱਗੇਗਾ ਤੇ ਜੀ ਮਾਮੂ ਜੀ ਨੂੰ ਬੁਲਾਇਆ ਕਿਉਂਕਿ ਮਾਮੂ ਜੀ ਵਪਾਰ ਦਾ ਕੰਮ ਜਾਣਦੇ ਆ ਤੇ ਮੈਨੂੰ ਤਾਂ ਖਾਸ ਇਹਨਾਂ ਚੀਜ਼ਾਂ ਦਾ ਪਤਾ ਨਹੀਂ ਸੀਗਾ ਤੇ ਉਦਣ ਵੱਛਾ ਵੀ ਮਾਮੂ ਦੇ ਘਰ ਦੇਖ ਕੇ ਆਏ ਸੀ ਇਰਫਾਨ ਭਾਈ ਨਾਲ ਗੱਲਬਾਤ ਹੋ ਚੁੱਕੀ ਸੀਗੀ ਅਤੇ ਜੀ ਅੱਜ ਮਾਸ਼ਾਅੱਲਾ ਦੇਖਣ ਆਏ ਆ ਬੱਕਰੇ ਬੱਕਰੇ ਮੈਨੂੰ ਤਾਂ ਬਹੁਤ ਪਸੰਦ ਆਏ ਆ ਕੀਮਤ ਹਜੇ ਅਸੀਂ ਇਹਨਾਂ ਦੀ ਤਕਰੀਬਨ ਡਨ ਨਹੀਂ ਕੀਤੀ ਇਹ ਜੋੜੀ ਆ ਦਿਖਾਓ ਮਾਮੂ ਜੀ ਬਹੁਤ ਹੀ ਪਿਆਰਾ ਕਲਰ ਆ ਇਹਨਾਂ ਦਾ ਚਿੱਟਾ ਅਤੇ ਬਰਾਊਨ ਅਤੇ ਹੋਰ ਵਿੱਚ ਕਾਲਾ ਵੀ ਰੰਗ ਹੈਗਾ ਯਾਨੀ ਕਿ ਤਿੰਨ ਕਲਰ ਦੇ ਵਿੱਚ ਮਿਕਸਿੰਗ ਕਲਰ ਆ ਇਹਨਾਂ ਦਾ ਮਾਸ਼ਾਅੱਲਾ ਕੱਦ ਕਾਠ ਵੀ ਸੋਹਣਾ ਆ ਬੇਟਾ ਥੋੜ੍ਹਾ ਪਿੱਛੇ ਕਰੋ ਇਹਨੂੰ ਥੋੜ੍ਹਾ ਪਰਾਂ ਨੂੰ ਕਰ ਤੱਕ ਥੋੜ੍ਹਾ ਚਲਾ ਇਹਨੂੰ ਪਰਾਂ ਨੂੰ ਕਰਕੇ ਉਹਨਾਂ ਨੂੰ ਮੂੰਹ ਕਰ ਦਾ ਉੱਥੇ ਖਾਣ ਨੂੰ ਹਾਂਜੀ ਇਹ ਦੇਖੋ ਜੀ ਮਾਸ਼ਾਅੱਲਾ ਇਹ ਹੈਗੇ ਵੀ ਜੁੜਵਾਂ ਨੇ ਔਰ ਇਹਨਾਂ ਦੀ ਉਮਰ ਅਤੇ ਜੀ ਸਿਸਟਰ ਨੇ ਘਰ ਸਿਸਟਰ ਦੇ ਕੋਲ ਹੀ ਲੈ ਰਹੇ ਹਾਂ ਇਹ ਮਾਸ਼ਾਅੱਲਾ ਇਹਨਾਂ ਦਾ ਘਰ ਆ ਅਤੇ ਮੁਹੱਲੇ 'ਚ ਹੀ ਆਏ ਸਾਡੇ ਅਤੇ ਬਾਜੀ ਇਹਨਾਂ ਦੀ ਉਮਰ ਕੀ ਆ ਸਵਾ ਸਾਲ ਥੋੜ੍ਹਾ ਉੱਚੀ ਬੋਲ ਕੇ ਦੱਸੋ ਸਵਾ ਸਾਲ ਦੇ ਸਵਾ ਸਾਲ ਅਤੇ ਜੀ ਮਾਸ਼ਾਅੱਲਾ ਜਾਨਵਰ ਤਸੱਲੀ ਵਾਲੇ ਨੇ ਮਾਸ਼ਾਅੱਲਾ ਦੋਨੋਂ ਹੀ ਸੋਹਣੇ ਹੈਗੇ ਵੀ ਜੁੜਵਾਂ ਆ ਅਤੇ ਹੁਣ ਦੇਖਦੇ ਹਾਂ ਡਨ ਕਰਦੇ ਹਾਂ ਕੀ ਡਨ ਕਰਦੇ ਹੋ ਆਪਣੇ ਭੈਣ ਭਰਾਵਾਂ ਨਾਲ ਸ਼ੇਅਰ ਕਰਦੇ ਹਾਂ ਵੀਡੀਓ ਦੇ ਨਾਲ ਜੁੜੇ ਰਹਿਣਾ ਆ ਇਨਸ਼ਾਅੱਲਾ ਬਹੁਤ ਕੁਝ ਦੇਖਣ ਨੂੰ ਮਿਲੇਗਾ ਇਨਸ਼ਾਅੱਲਾ ਅਤੇ ਜੀ ਇਸ ਬੱਕਰੇ ਦਾ ਮਾਸ਼ਾਅੱਲਾ ਜਿਹੜਾ ਵਜ਼ਨ ਹੋਏਗਾ ਉਹ ਤਕਰੀਬਨ 20 ਕਿਲੋ ਦੇ ਕਰੀਬ ਹੋਏਗਾ ਔਰ ਦੂਸਰਾ ਬੱਕਰਾ ਵੀ ਤਕਰੀਬਨ ਬਰਾਬਰ ਹੀ ਨੇ ਦੋਨੋਂ ਕੋਈ ਅੱਧਾ ਕਿਲੋ ਦਾ ਫਰਕ ਹੋ ਸਕਦਾ ਵਾਧਾ ਘਾਟਾ ਮਾਸ਼ਾਅੱਲਾ ਮਸਜਿਦ ਵੀ ਬਹੁਤ ਹੀ ਪਿਆਰੀ ਬਣੀ ਹੈ ਬਾਦਸ਼ਾਹੀ ਮਸਜਿਦ ਦਾ ਬਿਲਕੁਲ ਸਟਾਈਲ ਬਣਾਇਆ ਇਹਨਾਂ ਨੇ ਬਹੁਤ ਪਿਆਰੀ ਹੈ ਅੰਦਰੋਂ ਅਤੇ ਮਾਸ਼ਾਅੱਲਾ ਦੂਰ ਤੱਕ ਫੈਲਿਆ ਹੋਇਆ ਹੈਲੋ ਫਿਜ਼ਾ ਕੈਸੀ ਹੋ ਨਹੀਂ ਠੀਕ ਇਹ ਦੇਖੋ ਜੀ ਇਹ ਨੱਕ ਦੇ ਦਾਣੇ ਨਿਕਲਦੇ ਨਾ ਇੱਦਾਂ ਪਹਿਲੇ ਉਹ ਬਹੁਤ ਬੜਾ ਹੋ ਗਿਆ ਸੀ ਅਤੇ ਹੁਣ ਆਹ ਛੋਟਾ ਜਿਹਾ ਹੋਰ ਨਿਕਲ ਰਿਹਾ ਹੈ ਕਹਿ ਰਹੀ ਮੰਮਾ ਮੈਂ ਨਹੀਂ ਠੀਕ ਅਬਦੁਲ ਹਾਦੀ ਦੇ ਪੇਟ 'ਚ ਦਾਣੇ ਨਿਕਲੇ ਹੋਏ ਆ ਜਾ ਮੰਮਾ ਬਸ ਮੰਮਾ ਕੇ ਸਾਹਮਣੇ ਜਾਓ ਹਾਂਜੀ ਬਸ ਹਾਦੀ ਇਹਦੇ ਦੇਖ ਹਾਦੀ ਬਾਬਾ ਇਹਦੇ ਦੇਖੋ ਨਹੀਂ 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 ਖਾਰਦਾਰ ਤਾਰ ਹੈ ਬੇਟੇ ਪਕੜ ਬੇਟਾ ਵੀਰੇ ਚੋਟ ਨਾ ਲੱਗ ਜਾਵੇ ਹਾਦੀ ਬਾਏ ਬਾਏ ਕਿੱਦੋ ਇਹਦੇ ਦੇਖ ਕੇ ਬਾਏ ਬਾਏ ਕਰੋ ਨਾ ਬੋਲੋ ਆਪ ਠੀਕ ਹੋ ਇਧਰ ਦੇਖੋ ਹਾਦੀ ਬੋਲੋ ਨਹੀਂ ਨਹੀਂ ਉਸਕੋ ਦਾਣਾ ਦੁੱਖ ਗਿਆ ਨਾ ਕਰੋ ਤੇ ਜੀ ਮਾਸ਼ਾਅੱਲਾ ਬੱਚੇ ਆ ਕੇ ਬੜਾ ਖੁਸ਼ ਹੁੰਦੇ ਨੇ ਕਿਉਂਕਿ ਬਹੁਤ ਹੀ ਬੜਾ ਹਸਪਤਾਲ ਆ ਤੇ ਬੜੀ ਖੁੱਲੀ ਖੁੱਲੀ ਜਗ੍ਹਾ ਹੈ ਇੱਥੇ ਬੱਚੇ ਫਿਰ ਖੁਸ਼ ਵੀ ਹੁੰਦੇ ਨੇ ਤੇ ਹੁਣ ਅਸੀਂ ਦਵਾਈ ਵਗੈਰਾ ਲੈ ਲਈ ਆ ਅਸੀਂ ਪੈਦਲ ਪੈਦਲ ਹੀ ਆਏ ਸੀ ਕਿਉਂਕਿ ਸਾਡੇ ਘਰ ਦੇ ਕਰੀਬ ਹੀ ਆ ਹਸਪਤਾਲ ਹੁਣ ਪੈਦਲ ਪੈਦਲ ਹੀ ਜਾਵਾਂਗੇ ਮੌਸਮ ਅੱਜ ਬਹੁਤ ਜ਼ਿਆਦਾ ਠੰਡਾ ਆ ਮਾਸ਼ਾਅੱਲਾ ਇਹ ਦੇਖੋ ਸੂਰਜ ਜਿਹੜਾ ਬੱਦਲਾਂ 'ਚ ਛੁਪਿਆ ਹੋਇਆ ਆ ਆਸੇ ਪਾਸੇ ਸਾਰੇ ਬੱਦਲ ਹੋਏ ਆ ਪਰਸੋਂ ਵੀ ਬਾਰਿਸ਼ ਹੋਈ ਸੀ ਕੱਲ੍ਹ ਵੀ ਬਾਰਿਸ਼ ਹੋਈ ਸੀ ਹੋ ਸਕਦਾ ਕਿ ਅੱਜ ਵੀ ਬਾਰਿਸ਼ ਹੋਵੇ ਅਤੇ ਬਾਰਿਸ਼ ਦੀ ਵਜ੍ਹਾ ਤੋਂ ਠੰਡੀ ਠੰਡੀ ਹਵਾ ਚੱਲ ਰਹੀ ਹੈ ਨਹੀਂ ਕਰੋ ਬੇਟੇ ਨੋ ਮੇਰੇ ਬੱਚੇ ਨਾ ਕਰੋ ਅਤੇ ਹੋ ਸਕਦਾ ਅੱਜ ਵੀ ਬਾਰਿਸ਼ ਹੋਵੇ ਮਾਸ਼ਾਅੱਲਾ ਪਾਕਿਸਤਾਨ 'ਚ ਸਾਡੇ ਫਤਿਹਪੁਰ 'ਚ ਬਾਰਿਸ਼ਾਂ ਦਾ ਜਿਹੜਾ ਮੌਸਮ ਉਹ ਸਟਾਰਟ ਹੋ ਗਿਆ ਹੈ ਅਤੇ ਸ਼ੁਕਰ ਹੈ ਕੋਈ ਗਰਮੀ ਦਾ ਜਿਹੜਾ ਜ਼ੋਰ ਉਹ ਟੁੱਟਿਆ ਹੈ ਜੀ ਐਂਬੂਲੈਂਸ ਲੱਗਦਾ ਉੱਧਰ ਜਾ ਰਹੀ ਹੈ ਮੁਲਤਾਨ ਜਦੋਂ ਕੋਈ ਇੱਥੋਂ ਕਰਦੇ ਨੇ ਰੈਫਰ ਕਰਦੇ ਨੇ ਕਿਸੇ ਪੇਸ਼ੈਂਟ ਨੂੰ ਫਿਰ ਮੁਲਤਾਨ ਜਾਂ ਲਈਆ ਭੇਜਦੇ ਨੇ ਲਈਆ ਵੱਡਾ ਸ਼ਹਿਰ ਹੈ ਮਾਸ਼ਾਅੱਲਾ ਮੁਲਤਾਨ ਪਿੰਡ ਤੋਂ ਵੱਡਾ ਆ ਉੱਧਰ ਭੇਜਦੇ ਨੇ ਬਿਲਕੁਲ ਐਂਬੂਲੈਂਸ ਤਿਆਰ ਖੜੀ ਹੈ ਕੋਈ ਪੇਸ਼ੈਂਟ ਜਾ ਰਿਹਾ ਇਹ ਦੇਖੋ ਦੂਰ ਦੂਰ ਤੱਕ ਮਾਸ਼ਾਅੱਲਾ ਹਸਪਤਾਲ ਹੀ ਹਸਪਤਾਲ ਆ ਬਹੁਤ ਗਰੀਨਰੀ ਆ ਜਦੋਂ ਦੀ ਖਾਸ ਤੌਰ 'ਤੇ ਦੋ ਤਿੰਨ ਦਿਨਾਂ ਤੋਂ ਬਾਰਿਸ਼ ਹੋਈ ਅਤੇ ਪੌਦਿਆਂ ਦੇ ਵਿੱਚ ਮਾਸ਼ਾਅੱਲਾ ਇੱਕ ਜਾਨ ਆ ਗਈ ਆ ਬਹੁਤ ਸੋਹਣਾ ਸੋਹਣਾ ਹੋ ਗਿਆ ਸਾਰਾ ਮਾਹੌਲ ਹਰੇ ਹਰੇ ਪੱਤੇ ਹੋ ਗਏ ਅਤੇ ਅਸੀਂ ਜੀ ਹੁਣ ਜਾ ਰਹੇ ਜ਼ਰਾ ਬਾਹਰ ਇਹ ਮੇਨ ਗੇਟ ਆ ਸਾਡੇ ਹੋਸਪਿਟਲ ਦਾ ਬਾਹਰ ਵੀ ਇੱਕ ਐਂਬੂਲੈਂਸ ਖੜ੍ਹੀ ਹੈ ਬਹੁਤ ਹੀ ਅੱਛੀਆਂ ਸਹੂਲਤਾਂ ਹੈ ਇਸ ਹੋਸਪਿਟਲ ਦੇ ਵਿੱਚ ਅਤੇ ਬੱਚਿਆਂ ਨੂੰ ਜ਼ਰਾ ਭੁੱਖ ਲੱਗੀ ਸੀਗੀ ਬਾਜੀ ਵੀ ਨਾਲ ਆਏ ਹੋਏ ਨੇ ਵੱਡੇ ਭਾਣਜੀ ਵੀ ਨਾਲ ਆ ਅਤੇ ਉਹ ਜ਼ਰਾ ਫਿਰ ਹਜੇ ਕਹਿ ਰਹੇ ਸੀ ਮਾਮਾ ਜੀ ਭੁੱਖ ਲੱਗੀ ਆ ਭੈਣ ਵੀ ਕਹਿੰਦੀ ਸਿਸਟਰ ਭੁੱਖ ਲੱਗੀ ਮੈਂ ਕਿਹਾ ਚਲੋ ਨਾ ਬਾਹਰ ਦੇਖਦੀ ਹਾਂ ਸ਼ਾਇਦ ਕੋਈ ਮਿਲ ਜਾਵੇ ਦੇਖਦੇ ਹਾਂ ਉੱਥੇ ਸਾਨੂੰ ਕੀ ਮਿਲਦਾ ਹੈ ਇਹ ਜੀ ਹੋਸਪਿਟਲ ਦੇ ਬਾਹਰ ਭਾਈ ਨੇ ਇੱਕ ਆਪਣੀ ਛੋਟੀ ਜਿਹੀ ਦੁਕਾਨ ਸਜਾਈ ਹੋਈ ਹੈ ਮਾਸ਼ਾਅੱਲਾ ਚਾਹ ਵਾਲੀ ਨਾਲ ਬਿਸਕਿਟ ਵਗੈਰਾ ਵੀ ਦਿੰਦੇ ਨੇ ਸ਼ਾਇਦ ਦੇਖੋ ਉੱਧਰ ਕੈਂਟੀਨ ਤਰ੍ਹਾਂ ਕੈਂਟੀਨ ਬਣਾਈ ਹੋਈ ਛੋਟੀ ਜਿਹੀ ਅੱਲਾਹ ਤਾਲਾ ਇਹਨਾਂ ਦੇ ਰੋਜ਼ਗਾਰ ਦੇ ਵਿੱਚ ਇਜ਼ਾਫਾ ਕਰੇ ਅਤੇ ਇੱਦਾਂ ਇਹਨਾਂ ਨੇ ਫਰਾਈ ਵਾਲਾ ਕੰਮ ਰੱਖਿਆ ਹੋਇਆ ਇਹ ਦੇਖੋ ਇਹ ਕੜਾਈ
ਪਕੌੜੇ ਇਹਨਾਂ ਨੇ ਬਣਾਏ ਸੀ ਲੇਕਿਨ ਸਾਰੇ ਖਤਮ ਹੋ ਗਏ ਆ ਸਾਡੇ ਆਉਣ ਤੋਂ ਪਹਿਲਾਂ ਹੀ ਨਾਨ ਵਗੈਰਾ ਰੱਖੇ ਹੋਏ ਨੇ ਚਲੋ ਕੋਈ ਗੱਲ ਨਹੀਂ ਅਸੀਂ ਹੁਣ ਜਾਂਦੇ ਹਾਂ ਮਾਰਕੀਟ ਫਿਰ ਉੱਥੋਂ ਕੋਈ ਚੀਜ਼ ਲਵਾਂਗੇ ਖਾਣ ਨੂੰ ਅਤੇ ਇਹ ਜਿਹੜੇ ਦਰਖਤ ਨੇ ਸਾਰੇ ਉਹ ਦੂਰ ਤੱਕ ਲੱਗੇ ਹੋਏ ਨਜ਼ਰ ਆ ਰਹੇ ਨੇ ਇਹ ਸਾਰੇ ਜਿਹੜੀ ਬਾਹਰ ਵਾਲੀ ਦੀਵਾਰ ਆ ਉਹਦੇ ਨਾਲ ਲਾਏ ਹੋਏ ਨੇ ਇਹ ਜਿਹੜੇ ਇੱਧਰ ਲੱਗੇ ਹੋਏ ਨੇ ਸਾਰੇ ਇਹ ਵੀ ਹੋਸਪਿਟਲ ਵਾਲਿਆਂ ਨੇ ਲਾਏ ਹੋਏ ਆ ਇਹ ਸਾਡਾ ਮੇਨ ਰੋਡ ਇੱਧਰ ਵੀ ਦੂਰ ਤੱਕ ਜਿੱਥੋਂ ਤੱਕ ਨਜ਼ਰ ਆ ਰਹੇ ਨੇ ਸਾਰੇ ਇਹਨਾਂ ਨੇ ਲਾਏ ਹੋਏ ਨੇ ਹੋਸਪਿਟਲ ਵਾਲੇ ਸਟਾਫ ਨੇ ਅਤੇ ਜੀ ਉਹ ਹੋਸਪਿਟਲ ਦੇ ਵਿੱਚੋਂ ਸਿੱਧੇ ਅਸੀਂ ਇੱਧਰ ਆ ਗਏ ਹਾਂ ਮੈਡੀਕਲ ਸਟੋਰ 'ਤੇ ਜਿਹੜੀ ਦਵਾਈ ਲੈ ਕੇ ਦਿੱਤੀ ਸੀ ਉਹ ਲੈ ਰਹੇ ਹਾਂ ਜੀ ਉਹਨਾਂ ਨੇ ਇੱਕ ਜੈਲ ਦਿੱਤੀ ਹੈ ਇੱਕ ਟੈਬਲੇਟ ਬਾਈ ਦਿਖਾਓ ਜ਼ਰਾ ਆਂਦੀ ਸ਼ੁਰੂ ਹੋ ਚੁੱਕੀ ਹੈ ਕਾਲੇ ਸਿਆਹ ਬੱਦਲ ਜਿਹੜੇ ਆ ਦੇਖੋ ਮੇਰੇ ਭੈਣ ਭਰਾ ਦੇਖ ਸਕਦੇ ਨੇ ਇੱਧਰ ਮੌਸਮ ਬਿਲਕੁਲ ਸਾਫ਼ ਸੁਥਰਾ ਹੈ ਅਤੇ ਇੱਧਰੋਂ ਬਹੁਤ ਵੱਡਾ ਤੂਫਾਨ ਚੜ੍ਹਾਇਆ